अस्सलाम वालेकुम, बिस्मिल्लाह रहमान रहीम। हम लोग उठ चुके हुए हैं, हम लोग ने नाश्ता भी कर लिया हुआ है। ये देखे मिनी चिकन वॉश कर रही है। ये देखे अब ये मिनी चिकन वॉश कर रही है, देख सकते हैं। ये देखें ये मिनी टब में अब पानी डाल लिया, कपड़े धोने लगे। ये देखें पानी डाल लिया। ये देखें अब मिनी मशीन में पानी डालने लगी है। ये देखिए, ये देखिए अब मम्मा सब्जी काट रही है। सब्जी लहसुन बना रही बेटा। लहसुन बना रही है, लहसुन अदरक और प्याज। ये देखिए चिकन पकाने लगे हैं, इसलिए मम्मा लहसुन अदरक प्याज मिर्चे काट। और साथ में ये चूल्हे जो हमारे पास, ये चूल्हे हैं तो चूल्हे को करते हैं हम ऑन। ये चूल्हा थोड़ा टाइम लेता है, इस तरह क्या ना ये इस पे ना इसके ऊपर रख देते हैं प्रेशर। प्रेशर टाइम लगता है, प्रेशर हमारा जो है रख दिया। साथ ऑयल भी साथ ही डाल देते हैं। ये ऑयल भी अब मम्मा डालने लगी, क्योंकि ये ना टाइम लेता है गर्म होने में ना। उसको मैं खोलती हूँ। खुल जाओ, खुल जाओ, खुल जाओ सिम सिम। खुल गया, खुल गया। ऑयल डाल के ऑयल गर्म होने देता तक प्याज। सिम सिम के नाम पे कैसे खुल गया जल्दी से। चलो ऑयल डाल दिया हुआ है। मम्मा ने प्याज काट लिया। ये देखिए अब ये मम्मा इसके जो हमारा ऑयल गरम हो चुका हुआ है, ऑयल गरम हो चुका हुआ है। रख लो ना, नजर आएगा। अब ये मम्मा प्याज डाल रही है। अब जैसे मैं करती साथ साथ में आपको इसको थोड़ा हल्का सा करेंगे दो तीन मिनट के लिए ना, फिर मैं आपको साथ साथ दिखाती जाती हूँ। देखिए अब मम्मा लहसुन भी काटने लगे हैं। ये देखिए मैं जी पा रही हूं, ये बीच में मोटा लहसुन है ना, आप ये नरम हो जाएगा। ते मैं तो दूसरा कि बिस्मिल्लाह रहमान रहीम, हर चीज तो काम करने तो पहले बिस्मिल्लाह रहमान रहीम पढ़ा करो। बिस्मिल्लाह रहमान रहीम मैं भी पहले जी देगी, मैं खाना खाने से भी पहले, पानी पीने से भी पहले, चाहे वो पानी का वन सिप भी पियो, लेकिन बिस्मिल्लाह रहमान रहीम जरूर पढ़नी है। मैं भी पहले मुंह पढ़ लेती हूं, पहले शुरू स्टार्ट तो कोई नहीं दसी। मैं कहती कितनी बुरी गल है दसा कि बिस्मिल्लाह रहमान रहीम जरूर हर चीज तो अल्लाह की बड़ी बरकत होंगी है बिस्मिल्लाह रहमान रहीम के नाल हर काम के नाल। ते ऐ जरूर करया करो कि हर खाने चीज तो पीन तो खान तो बनान तो डालन तो अपने दिल के पढ़ लिया करो, नहीं शोर पाना। मैं भी जिम्मे पहले पढ़ इंज ही किया है। अजय यह हूँ नाल ही जरा चिकन ही है ना, मैं चिकन जरा जे 1 किलो है वे चिकन, तो मैं 1 किलो चिकन जरा नाल पा दूँगा। ਨਾਲ ਵਿੱਚ ਜਿੱਦਾਂ ਫਰਾਈ ਹੋ ਜਾਂਦੀਆਂ ਨਾਲ ਚਿਕਨ ਵੀ ਫਰਾਈ ਹੋ ਜਾਏਗਾ। ਚਿਕਨ ਇੱਥੇ ਇੰਨਾ ਵੱਡਾ ਨਹੀਂ ਹੈ, ਕੋਈ ਸੌਦੀਆਂ ਦੇ ਵਿੱਚ ਨਾ ਇੰਨਾ ਵੱਡਾ ਚਿਕਨ ਨਹੀਂ ਮਿਲਦਾ, ਨੋਰਮਲ ਛੋਟੀ ਛੋਟੀ ਬੂਟੀ ਹੈਗੀ ਹੈ, ਜਲਦੀ ਹੋ ਜਾਏਗੀ। ਇਹ ਸਾਡੇ ਆਂਟੀ ਅੰਕਲ ਦਾ ਘਰ ਜਿਹਦੇ ਅਸੀਂ ਰਹਿ ਰਹੇ ਹਾਂ, ਅਤੇ ਉਹਨਾਂ ਦੇ ਅਸੀਂ ਘਰ ਆਏ ਹੋਏ ਹਾਂ ਅਤੇ ਉਹਨਾਂ ਵਾਸਤੇ ਅਸੀਂ ਖਾਣਾ ਬਣਾ ਰਹੇ, ਸਭ ਵਾਸਤੇ ਮਿਲ ਕੇ ਅਸੀਂ ਲੱਗੇ ਹੋਏ ਹਾਂ। ਉਹਦੇ ਸਾਹਮਣੇ ਨਹੀਂ ਆਉਂਦੇ, ਅਸੀਂ ਸਾਹਮਣੇ ਬਸ ਆਵਾਂਗੇ ਤੁਹਾਡੇ ਜਿੰਨੇ ਕੁ ਆ ਰਹੇ ਹੁਣ। ਇਹ ਨਾ ਇਹਦੇ ਵਿੱਚ ਨਾ ਪਹਿਲੇ ਪਿਆਜ਼ ਨੂੰ ਮੈਂ 3-4 ਮਿੰਟ ਹੀ ਬਸ ਕੀਤਾ ਸੀ, ਅਤੇ ਹੁਣ ਇਹਦੇ ਵਿੱਚ ਚਿਕਨ ਵੀ ਨਾਲ ਨਾਲ ਫਰਾਈ ਹੋ ਜਾਏਗਾ। ਫਿਰ ਚੁੱਲ੍ਹੇ ਦੀ ਫਲੇਮ ਜਿਹੜੀ ਹੈਗੀ ਨਾ ਬੜੀ ਘੱਟ ਜੇ, ਚੁੱਲ੍ਹੇ ਦੀ ਫਲੇਮ ਜਿਹੜੀ ਹੈ ਨਾ ਤੁਸੀਂ ਇਹਨਾਂ ਨੂੰ ਆਟੋਮੈਟਿਕ ਜੋ ਹੈ ਮੰਮਾ, ਹਾਂ ਇਹ ਨਾ ਹੋ ਗਿਆ ਜੇ ਇਹ ਮਤਲਬ ਕਿ ਇਲੈਕਟ੍ਰੀਸ਼ਨ ਹੀ ਆ ਜੇ, ਬਿਜਲੀ ਚੱਲਣ ਵਾਲਾ ਚੁੱਲ੍ਹਾ ਹੈਗਾ ਜੀ ਹੈ ਵੀ। ਅਤੇ ਬਸ ਇਹਨੂੰ ਇਹਦੇ ਭੁੰਨੇ ਆ ਨਾਲ ਨਾਲ, ਫਿਰ ਮੈਂ ਨਾ ਟਮਾਟਰ ਮੁਟਰ ਕੱਟ ਲਵਾਂ, ਹਰੀ ਮਿਰਚਾਂ ਅਦਰਕ ਕੱਟ ਲੈਂਦੀ ਹਾਂ, ਠੀਕ ਹੈ ਨਾਲ ਨਾਲ ਮੈਂ ਕੰਮ ਕਰਨੀ ਫਿਰ ਤੁਹਾਨੂੰ ਨਾਲ ਦਿਖਾਈ ਜਾਵਾਂਗੇ, ਸਹੀ ਹੋ ਗਿਆ ਜੀ। ਮੈਨੇ ਰੂਮ ਕਾ ਖਲਾਰਾ ਸਮੇਟ ਰਹੀ ਆ।
ये देख सक मिनी, अभी ये मिनी बेडशीट सही कर रही है, पिलो सही किए हैं मिनी ने, ये देख। ये देखे अब मिनी कमरा पूरा सेट कर रही है, ये देख पूरा कमरा मिनी ये सेट करेगी। जानमाज सही कर रही है, ਨਮਕ ਜਦੋਂ ਚਿਕਨ ਨੂੰ ਫਰਾਈ ਕਰੋ ਨਮਕ ਪਾ ਦੋ, ਜਿਹੜਾ ਟੇਸਟ ਅੱਛਾ ਮੁਰੀ ਸਹੀ ਅੰਦਰ ਤੱਕ ਨਮਕ ਦਾ ਟੇਸਟ ਰੱਖ ਮੱਚ ਜਾਂਦਾ ਹੈ, ਅੰਦਰ ਨਾ ਰਲ ਜਾਂਦਾ ਹੈ, ਨਮਕ ਹੀ ਪਾ ਸਕਦੇ ਹਾਂ ਅਤੇ ਇਹਨੂੰ ਫਿਰ ਅਸੀਂ ਇੱਕਦਮ ਘੁਮਾ ਫਿਰ ਆ ਦੇਵਾਂਗੇ ਨਾ ਆਪਸ ਵਿੱਚ, ਨਾਲ ਆਪਸ 'ਚ ਪਿਆਰ ਮੁਹੱਬਤ ਵਧੇ, ਤੈਨੂੰ ਘੁਮਾਵਾਂ ਫਿਰਾਵਾਂਗੇ, ਨਾਲ ਨਾਲ ਚਿਕਨ ਵੀ ਹੋ ਜਾਏਗਾ, ਨਾਲ ਨਾਲ ਪਿਆਰ ਵੀ ਹੋ ਜਾਏਗਾ ਅਤੇ ਨਾਲ ਨਾਲ ਸਾਰਾ ਕੁਝ ਹੋ ਜਾਏਗਾ, ਠੀਕ ਹੋ ਗਿਆ ਜੀ। ਇਹ ਨਾਲ ਇਸ ਤਰ੍ਹਾਂ ਚਲਾ ਕਰੋ, ਮਿਕਸ ਮਿਕਸ ਸਾਰੇ ਇੱਕ ਦੂਸਰੇ ਕੇ ਫਰੈਂਡ ਬਣ ਜਾਏਗੇ। ਹਾਂਜੀ ਫਰੈਂਡ ਬਣ ਜਾਏਗੇ, ਠੀਕ ਹੈ। ਜ਼ੀਰਾ ਵੀ ਨਾਲ ਨਾਲ ਹੋ ਜਾਏਗਾ, ਠੀਕ ਅਸੀਂ ਨਾਲ ਸੁੱਕਨੇ ਹਾਂ। ਤੇਜ਼ ਪੱਤਾ ਤੇਜ਼ ਮੰਮੀ ਨੇ ਕੱਪੜਿਆਂ ਨੂੰ ਲੱਗੀ ਹੈ, ਚਿਕਨ ਨੂੰ ਕੱਢਦੇ ਹੋਏ, ਠੀਕ ਹੈ। ਇਹ ਬਿਲਕੁਲ ਜੋ ਨੇ ਅਸੀਂ ਜਿਹੜਾ ਲਸਣ ਔਰ ਪਿਆਜ਼ ਵਿੱਚ ਸਾੜਾ ਹੋ ਚੁੱਕਾ ਹੈ, ਸੋਤੇ ਬਿਲਕੁਲ ਹੋ ਗਿਆ। ਨਾਲ ਅਸੀਂ ਇਹ ਦੋ ਟਮਾਟਰ ਵੱਡੇ ਵੱਡੇ ਇੱਕ ਟੇਸਟ ਪੱਤਾ ਜਿਹਾ ਜੇ ਅਸੀਂ ਇਹ ਪਾ ਦਿੰਦੇ ਹਾਂ ਇਹਦੇ ਵਿੱਚ, ਅਤੇ ਇਹਦੇ ਨਾਲ ਹੀ ਥੋੜ੍ਹੇ ਅਸੀਂ ਮਸਾਲੇ ਪਾ ਦਿੰਦੇ ਹਾਂ। ਨਮਕ ਮਿਰਚ ਆਪਣੇ ਹਿਸਾਬ ਦੀ ਪਾ ਲਓ, ਮੈਂ ਪਾ ਰਹੀ ਹਾਂ 1 ਟੇਬਲ ਸਪੂਨ ਜਿਹੜੀ ਹੈਗੀ, 1 ਟੇਬਲ ਸਪੂਨ ਜਿਹੜੀ ਹੈਗੀ ਤੁਸੀਂ ਮਿਰਚ ਡਾਲ ਦਿਓ, ਥੋੜ੍ਹਾ ਸੁੱਕਾ ਧਨੀਆ ਜਿਹੜਾ ਹੈਗਾ ਵੀ ਅੱਧਾ ਚਮਚ ਇਹ ਪਾ ਦਿਓ, ਹਾਫ ਚਮਚ ਸੁੱਕਾ ਧਨੀਆ ਪਾ ਦਿਓ ਔਰ ਹਾਫ ਚਮਚ ਜਿਹੜੀ ਤੁਸੀਂ ਹੈਗੀ ਅੱਧੀ ਚਮਚ ਜਿਹੜੀ ਹਲਦੀ ਜਿਹੜਾ ਹਲਦੀ ਹੋ ਗਈ। ਮੈਂ ਮਸਾਲੇ ਬਸ ਇੰਨੇ ਕੁ ਪਾਵਾਂ ਤੁਸੀਂ ਆਪਣੇ ਹਿਸਾਬ ਨਾਲ ਜਿੰਨੇ ਪਾਣੀ 'ਚ ਪਾ ਪੂ ਲੈਣਾ ਅਤੇ ਬਸ ਤੁਹਾਨੂੰ ਕਰ ਦਿਓ ਮਿਕਸ, ਮਿਕਸ ਕਰਕੇ ਅਤੇ ਇਹਦੇ ਵਿੱਚ ਚਿਕਨ ਮੁਰਗੀ ਧਰ ਦਿਓ, ਕਿੰਨੀ ਛੋਟੀ ਹੈਗੀ ਜੇ ਅਤੇ ਉਹ ਚਿਕਨ ਫਰਾਈ ਦੇ ਵਿੱਚ ਹੀ ਅੱਧੀ ਹੋ ਗਈ, ਅੱਧੀ ਹੈ ਜ਼ਰਾ ਟਮਾਟਰਾਂ ਦਾ ਪਾਣੀ ਨਿਕਲੇ ਕਹਿੰਦੇ 'ਚ ਹੋ ਜਾਏਗੀ ਅਤੇ ਸਾਡੀ ਆਸਾਨ ਜਿਹੀ ਰੈਸਿਪੀ ਸਾਡੀ ਕੜਾਹੀ ਤਿਆਰ ਹੋ ਜਾਏਗੀ। ਮੈਂ ਹੁਣ ਅਦਰਕ ਹਰੀ ਮਿਰਚਾਂ ਅਤੇ ਧਨੀਆ ਕੱਟ ਕੁੱਟ ਲੈਂਦੀ ਹਾਂ, ਠੀਕ ਹੋ ਗਿਆ ਜੀ। ਦੇਖਿਆ ਵੀ ਇਹ ਮੈਨੂੰ ਕੱਪੜੇ ਦਾਣ ਲੱਗੇ ਆ ਇਸ ਦੇ ਉੱਪਰ ਜੀ, ਦੇਖ ਲਓ ਜੀ ਹੁਣ ਇਹ ਹੋ ਗਿਆ ਤਿਆਰ ਬਿਲਕੁਲ। ਜਿਹੜਾ ਮੈਂ ਟਮਾਟਰ ਦਾ ਪਾਣੀ ਪਾਇਆ ਸੀ ਉਹਦੇ ਨਾਲ ਹੀ ਟੈਂਡਰ ਹੋ ਗਿਆ। ਦੇਖੋ ਨਾ ਮੁਰਗੀ ਬਹੁਤ ਛੋਟੀ ਇੱਥੇ ਦੀ ਹੈਗੀ ਹੈ, ਦੇਖੋ ਸੋਦੀਆਂ ਦੀ ਨਾ, ਅਤੇ ਉਹ ਆਪਣੇ ਆਪ ਟੈਂਡਰ ਹੋ ਗਏ ਨੇ ਸਾਰੇ ਨਾ, ਪਹਿਲੇ ਜਿਹੜਾ ਫਰਾਈ ਕੀਤਾ ਵੇ ਅਤੇ ਦੁਬਾਰਾ ਜਿਹੜਾ ਮੈਂ ਟਮਾਟਰ ਪਾਇਆ ਉਹਦੇ ਪਾਣੀ ਪਿਆਜ਼ ਦੇ ਪਾਣੀ 'ਚ ਗਲ ਗਿਆ ਸਾਰਾ ਨਾ, ਟੈਂਡਰ ਹੋ ਗਿਆ। ਤੁਹਾਡਾ ਅਗਰ ਹੋਵੇ ਤਾਂ ਥੋੜ੍ਹਾ ਪਾਣੀ ਐਡ ਕਰ ਸਕਦਾ, ਪਾਣੀ ਪਾ ਪੂ ਲੈਣਾ ਕੋਈ ਗੱਲ ਨਹੀਂ ਜੇਗੀ। ਅਤੇ ਹੁਣ ਇਹ ਮੈਂ ਅਦਰਕ ਜਿਹੜਾ ਅਦਰਕ ਕੱਟਿਆ ਹੈ ਵੇ, ਇੱਕ ਅਦਰਕ ਅਤੇ 3-4 ਹਰੀ ਮਿਰਚਾਂ ਦੇ ਇਹ ਵਿੱਚ ਪਾ ਦਿੰਦੇ ਹਾਂ ਸਾਰਾ ਨਾ। ਨਾਲ ਹੀ ਥੋੜ੍ਹਾ ਧਨੀਆ ਕੱਟਿਆ, ਜਿੱਦਾਂ ਕੱਪ ਧਨੀਆ ਜਿਹਾ ਪਾ ਦਿਓ ਵਿੱਚ,
ਤੇ ਇਹਨੂੰ ਕਰ ਦਿਓ ਮਿਕਸ, ਤੇ ਹੁਣ ਇਹ ਬਿਲਕੁਲ ਹੋ ਗਏ ਤੇ ਤਿਆਰ, ਤੇ ਫਿਰ ਤੁਹਾਨੂੰ ਆਪ ਹੁਣੇ ਖਾ ਕੇ ਦੱਸ ਦਈਏ ਕਿ ਕੈਸਾ ਬਣਿਆ, ਠੀਕ ਹੈ ਜੀ। ਇਹ ਦੇਖੇ ਮੰਮਾ ਔਰ ਮਿੰਨੀ ਨਮਾਜ਼ ਪੜ੍ਹ ਰਹੇ ਹੈ, ਇਹ ਦੇਖੇ ਸਾਲਨ ਬਣ ਚੁੱਕਾ ਹੋਇਆ ਔਰ ਮੁਝੇ ਉਸਕੀ ਬਹੁਤ ਜ਼ਿਆਦਾ ਅੱਛੀ ਖੁਸ਼ਬੂ ਆ ਰਹੀ ਹੈ, ਮੁਝੇ ਬਹੁਤ ਤੇਜ਼ ਭੁੱਖ ਲੱਗੀ ਹੋਈ ਹੈ, ਇਸ ਲਈ ਮੈਂ ਮੰਮਾ ਔਰ ਮਿੰਨੀ ਜਲਦੀ ਸੇ ਨਮਾਜ਼ ਪੜ੍ਹ ਲਓ, ਮੁਝੇ ਬਹੁਤ ਤੇਜ਼ ਭੁੱਖ ਲੱਗੀ ਹੋਈ ਹੈ, ਮੁਝੇ ਖਾਣਾ ਚਾਹੀਏ, ਜਲਦੀ ਜਲਦੀ ਸੇ ਪੜ੍ਹ ਲਓ। ਔਰ ਮੈਂ ਇਹ ਕਰ ਰਹੀ ਥੀ ਪੁਦੀਨਾ, ਮੈਨੇ ਔਲਰੇਡੀ ਇਤਨਾ ਕਰ ਲਿਆ ਹੋਇਆ, ਅਭੀ ਇਤਨਾ ਸਾ ਰਹਤਾ ਹੈ ਬਸ। ਇਹ ਦੇਖਿਆ ਸਾਲਨ ਪੱਕ ਚੁੱਕਾ ਔਰ ਉਸਕੇ ਅੰਦਰ ਸੇ ਬਹੁਤ ਅੱਛੀ ਖੁਸ਼ਬੂ ਆ ਰਹੀ ਹੈ, ਮੈਂ ਆਪਕੋ ਟੇਸਟ ਕਰਕੇ ਦਿਖਾ ਰਹੀ ਹੂੰ ਕੈਸਾ ਬਨ ਰਹਾ ਹੈ। ਚਲੋ ਟੇਸਟ ਕਰਤੇ ਹੈਂ। ਯੇ ਮੱਖੀ ਲਗਾਈ ਇਸਕੇ ਸਾਥ ਸਾਲਨ, ਬਹੁਤ ਯਮੀ ਹੈ। ਔਰ ਇਹ ਬਹੁਤ ਆਸਾਨ ਸੀ ਰੈਸਿਪੀ, ਆਪ ਇਸਕੋ ਆਪਣੇ ਹਾਊਸ ਵਿੱਚ ਟਰਾਈ ਜ਼ਰੂਰ ਕਰਨਾ। ਔਰ ਹਮਾਰੇ ਵੀਡੀਓ ਕੋ ਲਾਇਕ ਸ਼ੇਅਰ ਸਬਸਕ੍ਰਾਈਬ ਕਮੈਂਟਸ ਸਭ ਕੁਛ ਕਰਨਾ। ਹਮ ਲੋਕ ਆਪਕੇ ਲਈ ਅੱਛੀ ਅੱਛੀ ਵੀਡੀਓ ਬਣਾਤੇ ਹੈਂ। ਬਾਏ ਬਾਏ।